हाँ जी, जुखाम तो बचे हुए हो या नहीं, जे नहीं बचे हुए तां भी इस वीडियो ਨੂੰ ਸੁਣ ਲਿਓ ਅਤੇ ਜੇ ਬਚੇ ਹੋਏ ਹੋ ਤਾਂ ਵੀ ਇਸ ਵੀਡੀਓ ਨੂੰ ਸੁਣ ਲਿਓ। ਅਕਸਰ ਹੀ ਮੌਸਮ ਚੇਂਜ ਹੋਣ ਦੇ ਨਾਲ ਅਸੀਂ ਖੰਘ ਤੇ ਜ਼ੁਕਾਮ ਨਾਲ ਘਿਰ ਜਾਂਦੇ ਆ। ਇਹ ਖੰਘ ਜ਼ੁਕਾਮ ਵੇਖਣ ਨੂੰ ਤਾਂ ਇੱਕ ਆਮ ਜੀ ਬਿਮਾਰੀ ਲੱਗਦੀ ਹੈ, ਪਰ ਇਹ ਬਿਮਾਰੀ ਹੋਰ ਕਈ ਵੱਡੀਆਂ ਬਿਮਾਰੀਆਂ ਲੈ ਕੇ ਆਉਂਦੀ ਹੈ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਕੋਵਿਡ ਦਾ ਟਾਈਮ ਚੱਲ ਰਿਹਾ ਹੈ ਅਤੇ ਵੈਕਸੀਨੇਸ਼ਨ ਲਵਾਉਣ ਦੇ ਬਾਵਜੂਦ ਵੀ ਲੋਕਾਂ ਨੂੰ ਕਰੋਨਾ ਹੋ ਰਿਹਾ ਹੈ ਅਤੇ ਕਰੋਨਾ ਦੇ ਮੁੱਢਲੇ ਲੱਛਣ ਇਹੀ ਨੇ ਕਿ ਤੁਹਾਨੂੰ ਖੰਘ ਹੋਵੇਗੀ, ਜ਼ੁਕਾਮ ਹੋਵੇਗਾ, ਗਲੇ ਦੇ ਵਿੱਚ ਦਰਦ ਹੋਵੇਗਾ ਅਤੇ ਇਹਨਾਂ ਮੁੱਢਲੇ ਲੱਛਣਾਂ ਨੂੰ ਨਿਯੰਤਰਿਤ ਕਰਨ ਦੇ ਲਈ ਮੈਂ ਤੁਹਾਨੂੰ ਕੁਝ ਘਰੇਲੂ ਇਲਾਜ ਦੱਸਾਂਗੀ, ਜਿਸ ਦੇ ਨਾਲ ਕਿ ਤੁਸੀਂ ਆਪਣਾ ਖੰਘ ਜ਼ੁਕਾਮ ਅਤੇ ਗਲੇ ਦੀ ਖਰਾਸ਼ ਨੂੰ, ਗਲੇ ਦੀ ਸੋਜਿਸ਼ ਨੂੰ ਘਰੇ ਬੈਠੇ ਹੀ ਠੀਕ ਕਰ ਸਕਦੇ ਹੋ। ਸਭ ਤੋਂ ਪਹਿਲਾ ਇਲਾਜ ਅਸੀਂ ਕਰਾਂਗੇ ਹਲਦੀ ਦੇ ਨਾਲ। ਅਕਸਰ ਹੀ ਅਸੀਂ ਖੰਘ ਤੇ ਜ਼ੁਕਾਮ ਦੇ ਵਿੱਚ ਅਤੇ ਕਈ ਹੋਰ ਬਿਮਾਰੀਆਂ ਦੇ ਵਿੱਚ ਹਲਦੀ ਨੂੰ ਗਰਮ ਦੁੱਧ ਦੇ ਵਿੱਚ ਮਿਲਾ ਕੇ ਪੀਂਦੇ ਹਾਂ, ਪਰ ਮੈਂ ਇੱਥੇ ਤੁਹਾਨੂੰ ਗਰਮ ਦੁੱਧ ਦੇ ਵਿੱਚ ਹਲਦੀ ਮਿਲਾ ਕੇ ਪੀਣ ਲਈ ਨਹੀਂ ਕਹੂੰਗੀ। ਅਕਸਰ ਹੀ ਅਸੀਂ ਪਾਣੀ ਦੀ ਸਟੀਮ ਲੈਂਦੇ ਹਾਂ, ਭਾਫ਼ ਲੈਂਦੇ ਹਾਂ ਜ਼ੁਕਾਮ ਹੋਣ 'ਤੇ, ਜਿਸ ਦੇ ਨਾਲ ਕਿ ਸਾਡਾ ਜ਼ੁਕਾਮ ਜਲਦੀ ਠੀਕ ਹੋ ਜਾਂਦਾ ਹੈ, ਪਰ ਮੈਂ ਤੁਹਾਨੂੰ ਇੱਥੇ ਪਾਣੀ ਦੀ ਨਹੀਂ ਹਲਦੀ ਦੀ ਸਟੀਮ ਲੈਣ ਲਈ ਕਹੂੰਗੀ। ਉਹ ਤੁਸੀਂ ਪਾਣੀ ਦੇ ਵਿੱਚ ਮਿਲਾ ਕੇ ਨਹੀਂ ਲੈਣੀ ਹਲਦੀ ਦੀ ਸਟੀਮ। ਸਭ ਤੋਂ ਪਹਿਲਾਂ ਤੁਸੀਂ ਤਵਾ ਲੈ ਲੈਣਾ ਹੈ, ਤਵੇ ਨੂੰ ਗਰਮ ਕਰ ਲੈਣਾ ਹੈ, ਉਸ ਤੋਂ ਬਾਅਦ ਤੁਸੀਂ ਹਲਦੀ ਉਸ 'ਤੇ ਪਾਉਣੀ ਹੈ। ਹਲਦੀ ਪਾਉਣ ਤੋਂ ਬਾਅਦ ਉਹ ਹਲਦੀ ਜਿਹੜੀ ਹੈ ਉਹ ਜਲਣਾ ਸਟਾਰਟ ਹੋ ਜਾਏਗੀ ਅਤੇ ਉਸ ਤੋਂ ਬਾਅਦ ਉਸ ਦੇ ਵਿੱਚੋਂ ਇੱਕ ਭਾਫ਼ ਨਿਕਲਣਾ ਸਟਾਰਟ ਹੋਵੇਗੀ ਅਤੇ ਜਿਸ ਤੋਂ ਬਾਅਦ ਤੁਸੀਂ ਉਹ ਭਾਫ਼ ਲੈਣੀ ਹੈ ਇੱਕ ਸਟੀਮ ਦੀ ਤਰ੍ਹਾਂ, ਜਿਸ ਦੇ ਨਾਲ ਕਿ ਤੁਹਾਡਾ ਜਿਹੜਾ ਨੱਕ ਹੈ ਉਹ ਵਗਣਾ ਘੱਟ ਹੋ ਜਾਏਗਾ, ਤੁਹਾਡਾ ਜ਼ੁਕਾਮ ਰੁਕ ਜਾਏਗਾ। ਕਿਉਂਕਿ ਜਦੋਂ ਨੱਕ ਸਾਡਾ ਵਗਦਾ ਹੈ ਤਾਂ ਨੱਕ ਵਗਣ ਦੇ ਨਾਲ ਸਾਨੂੰ ਕਾਫੀ ਜ਼ਿਆਦਾ ਪਰੇਸ਼ਾਨੀਆਂ ਆਉਂਦੀਆਂ ਨੇ। ਦੂਸਰਾ ਇਲਾਜ ਅਸੀਂ ਕਰਾਂਗੇ ਕਣਕ ਦੇ ਛਿਲਕੇ ਦੇ ਨਾਲ। ਕਣਕ ਦੇ ਛਿਲਕੇ ਦਾ ਇਲਾਜ ਤੁਸੀਂ ਅੱਜ ਤੱਕ ਸੁਣਿਆ ਨਹੀਂ ਹੋਵੇਗਾ, ਪਰ ਹਾਂ ਇਹ ਬਹੁਤ ਹੀ ਕਾਰਗਰ ਇਲਾਜ ਹੈ ਜਦੋਂ ਤੁਹਾਨੂੰ ਖੰਘ ਜ਼ੁਕਾਮ ਅਤੇ ਗਲੇ ਦੀ ਸੋਜਿਸ਼ ਹੋ ਜਾਂਦੀ ਹੈ। ਸਭ ਤੋਂ ਪਹਿਲਾਂ ਤੁਸੀਂ ਲੈਣਾ ਹੈ 10 ਗ੍ਰਾਮ ਕਣਕ ਦਾ ਛਿਲਕਾ, ਲੌਂਗ ਦਾ ਪਾਊਡਰ ਲੈ ਲੈਣਾ ਤੁਸੀਂ ਅਤੇ ਕੁਝ ਲੂਣ ਮਿਲਾ ਕੇ ਇਸ ਚੀਜ਼ ਦਾ ਤੁਸੀਂ ਕਾੜਾ ਬਣਾ ਕੇ ਪੀਣਾ ਹੈ। ਇਸ ਦੇ ਨਾਲ ਤੁਹਾਡੀ ਜਿਹੜੀ ਗਲੇ ਦੀ ਸੋਜਿਸ਼ ਹੈ ਉਹ ਦੂਰ ਹੋ ਜਾਏਗੀ। ਤੁਹਾਡੇ ਜੇ ਇੱਥੇ ਟੌਂਸਿਸ ਬਣ ਚੁੱਕੇ ਨੇ ਉਹ ਟੌਂਸਿਸ ਵੀ ਤੁਹਾਡੇ ਠੀਕ ਹੋ ਜਾਣਗੇ। ਤੁਹਾਡਾ ਹੈਡੇਕ ਹੈ ਜਿਹੜਾ ਤੁਹਾਡੇ ਹੈਡ ਦੇ ਵਿੱਚ ਸਟ੍ਰੇਨ ਪੈਣੀ ਸਟਾਰਟ ਹੋ ਜਾਂਦੀ ਹੈ ਖੰਘ ਜ਼ੁਕਾਮ ਹੋਣ ਦੇ ਨਾਲ, ਤੁਹਾਨੂੰ ਕਾਫੀ ਪਰੇਸ਼ਾਨੀ ਹੁੰਦੀ ਹੈ, ਇਹ ਚੀਜ਼ਾਂ ਨੂੰ ਇਹ ਰਿਲੀਫ ਦੇਵੇਗਾ। ਤੀਸਰਾ ਅਸੀਂ ਇਲਾਜ ਕਰਾਂਗੇ ਦੁੱਧ ਦੇ ਨਾਲ। ਤੁਸੀਂ ਦੁੱਧ ਦੇ ਵਿੱਚ ਕੁਝ ਚੀਜ਼ਾਂ ਮਿਲਾ ਕੇ ਪੀਣੀਆਂ ਨੇ, ਜਿਸ ਦੇ ਨਾਲ ਕਿ ਤੁਹਾਡਾ ਜਿਹੜਾ ਖੰਘ ਜ਼ੁਕਾਮ ਹੈ ਬਹੁਤ ਜਲਦੀ ਠੀਕ ਹੋ ਜਾਏਗਾ। ਤੁਸੀਂ ਸਭ ਤੋਂ ਪਹਿਲਾਂ ਇਹਦੇ ਲਈ ਲੈ ਲੈਣਾ ਸੌਂਠ ਦਾ ਪਾਊਡਰ, ਅੱਧਾ ਚਮਚ ਸੌਂਠ ਦਾ ਪਾਊਡਰ, ਇੱਕ ਚੁਟਕੀ ਹਲਦੀ, ਇੱਕ ਚਮਚ ਲੌਂਗ ਦਾ ਪਾਊਡਰ ਅਤੇ ਇਸ ਦੇ ਵਿੱਚ ਤੁਸੀਂ ਤੁਲਸੀ ਵੀ ਮਿਲਾ ਕੇ ਪੀ ਸਕਦੇ ਹੋ। ਤੁਸੀਂ ਅੱਧੀ ਚੁਟਕੀ ਇਸ ਦੇ ਵਿੱਚ ਕਾਲੀ ਮਿਰਚ ਮਿਲਾ ਲੈਣੀ ਹੈ ਅਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਤੁਸੀਂ ਦੁੱਧ ਦੇ ਵਿੱਚ ਉਬਾਲਣਾ ਹੈ ਅਤੇ ਇਸ ਨੂੰ ਪੀਣਾ ਹੈ। ਇਸ ਨੂੰ ਤੁਸੀਂ ਦਿਨ ਦੇ ਵਿੱਚ ਕਿਸੇ ਵੀ ਟਾਈਮ ਪੀ ਸਕਦੇ ਹੋ, ਪਰ ਹਾਂ ਇਹ ਦਿਨ ਦੇ ਵਿੱਚ ਸਿਰਫ ਇੱਕ ਵਾਰ ਹੀ ਪੀਣਾ ਹੈ, ਕਿਉਂਕਿ ਇਹ ਇੱਕ ਕਾੜਾ ਹੈ, ਦੁੱਧ ਵਾਲਾ ਕਾੜਾ, ਜਿਹੜਾ ਕਿ ਤੁਹਾਡਾ ਜ਼ੁਕਾਮ ਬਹੁਤ ਹੀ ਜਲਦੀ ਠੀਕ ਕਰ ਦੇਵੇਗਾ। ਖੰਘ ਜ਼ੁਕਾਮ ਦੇ ਵਿੱਚ ਸਾਡੇ ਗਲੇ ਦੇ ਵਿੱਚ ਕਾਫੀ ਜ਼ਿਆਦਾ ਪੇਨ ਹੁੰਦੀ ਹੈ, ਸੋਜਿਸ਼ ਆ ਜਾਂਦੀ ਹੈ, ਟੌਂਸਿਸ ਹੋ ਜਾਂਦੇ ਨੇ, ਤੇ ਇਸ ਗਲੇ ਦੀ ਖਰਾਸ਼ ਨੂੰ, ਗਲੇ ਦੀ ਸੋਜਿਸ਼ ਨੂੰ ਅਸੀਂ ਖੰਘ ਜ਼ੁਕਾਮ ਦੇ ਵਿੱਚ ਕਿਸ ਤਰ੍ਹਾਂ ਠੀਕ ਕਰ ਸਕਦੇ ਹਾਂ। ਇਸ ਦੇ ਲਈ ਤੁਸੀਂ ਕਈ ਤਰ੍ਹਾਂ ਦੀ ਗਾਰਗਲ ਕਰ ਸਕਦੇ ਹੋ। ਤੁਸੀਂ ਹਲਦੀ ਦੇ ਗਰਾਰੇ ਕਰ ਸਕਦੇ ਹੋ, ਹਲਦੀ ਨੂੰ ਪਾਣੀ ਦੇ ਵਿੱਚ, ਕੋਸੇ ਪਾਣੀ ਦੇ ਵਿੱਚ ਪਾ ਕੇ ਉਸ ਦੇ ਗਰਾਰੇ ਕਰ ਸਕਦੇ ਹੋ। ਤੁਸੀਂ ਬੀਟਾਡੀਨ ਦੇ ਗਾਰਗਲ ਕਰ ਸਕਦੇ ਹੋ। ਬੀਟਾਡੀਨ ਇੱਕ ਤਾਂ ਸੱਟ ਤੇ ਲੱਗਣ ਵਾਲੀ ਆਉਂਦੀ ਹੈ, ਇੱਕ ਬੀਟਾਡੀਨ ਗਾਰਗਲ ਵੀ ਆਉਂਦੀ ਹੈ, ਜਿਸ ਦੇ ਗਰਾਰੇ ਕਰਨ ਦੇ ਨਾਲ ਤੁਹਾਡੇ ਗਲੇ ਦੇ ਜਿਹੜੇ ਟੌਂਸਿਸ ਨੇ ਉਹ ਠੀਕ ਹੋ ਜਾਣਗੇ। ਹਲਦੀ ਦੇ ਗਰਾਰਿਆਂ ਦੇ ਨਾਲ ਕੀ ਹੈ ਡਿਫਰੈਂਸ, ਮੈਂ ਤੁਹਾਨੂੰ ਦੱਸਾਂਗੀ ਕਿ ਹਲਦੀ ਦੇ ਗਰਾਰੇ ਦੇ ਵਿੱਚ ਕੀ ਡਿਫਰੈਂਸ ਹੈ ਤੇ ਬੀਟਾਡੀਨ ਗਾਰਗਲ ਦੇ ਗਰਾਰਿਆਂ ਦੇ ਨਾਲ ਕੀ ਫਰਕ ਪੈਂਦਾ ਹੈ। ਜਿਹੜੇ ਤਾਂ ਹਲਦੀ ਦੇ ਗਰਾਰੇ ਕਰਨ ਦੇ ਨਾਲ ਕੀ ਫਰਕ ਪੈਂਦਾ ਹੈ, ਇਹਦੇ ਨਾਲ ਕੀ ਹੈ, ਜਿਹੜੀ ਗਲੇ ਦੀ ਖਰਾਸ਼ ਹੈ ਉਹ ਠੀਕ ਹੁੰਦੀ ਹੈ, ਗਲੇ ਦੀ ਪੇਨ ਠੀਕ ਹੁੰਦੀ ਹੈ। ਪਰ ਜੇ ਤੁਹਾਡੇ ਟੌਂਸਿਸ ਬਣ ਚੁੱਕੇ ਨੇ ਤਾਂ ਉਹ ਤੁਹਾਡੀ ਹਲਦੀ ਦੇ ਗਰਾਰੇ ਠੀਕ ਨਹੀਂ ਕਰੇਗਾ। ਤੁਹਾਨੂੰ ਇਹਦੇ ਲਈ ਬੀਟਾਡੀਨ ਗਾਰਗਲ ਲੈਣੀ ਪਏਗੀ। ਕਾਫੀ ਸਸਤੇ ਰੇਟਾਂ ਤੇ ਇਹ ਬੀਟਾਡੀਨ ਗਾਰਗਲ ਤੁਹਾਨੂੰ ਮੈਡੀਕਲ ਸ਼ਾਪਸ ਤੇ ਕੈਮਿਸਟ ਸ਼ਾਪਸ ਤੇ ਮਿਲ ਜਾਏਗੀ। ਸੋ ਵੀਡੀਓ ਨੂੰ ਪੂਰਾ ਵੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਜੇ ਤੁਹਾਨੂੰ ਵੀਡੀਓ ਇਹ ਚੰਗੀ ਲੱਗੀ ਹੋਵੇ, ਇਹ ਕੁਝ ਨਵੇਂ ਇਲਾਜ ਨੇ ਜਿਸ ਦੇ ਨਾਲ ਕਿ ਤੁਸੀਂ ਆਪਣੀ ਖੰਘ ਜ਼ੁਕਾਮ ਨੂੰ, ਗਲੇ ਦੀ ਖਰਾਸ਼ ਨੂੰ, ਛਿੱਕਾਂ ਨੂੰ ਰੋਕ ਸਕਦੇ ਹੋ, ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਪੰਜਾਬੀ ਟੀਵੀ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਜ਼ਰੂਰ ਦਬਾਓ। ਧੰਨਵਾਦ।